Manuel Kadan kimindi? Asir Professor Sehban, Pitwan, the research scholars. Mere paper da visha hai neki ka avichmat anubhav darshnik pratik. Dr. Neki de sahit sirchna naal sambandhit pustaka avichmat anubhav di gal kariye ta. ਦੋ ਪੁਸਤਕਾਂ ਵਿਸ਼ੇਸ਼ ਤੌਰ 'ਤੇ ਉਹਨਾਂ ਦੇ ਮੌਤ ਅਨੁਭਵ ਨਾਲ ਸੰਬੰਧਿਤ ਹਨ। ਇੱਕ ਹੈ ਕਰੁਣਾ ਦੇ ਸ਼ੋਧ ਸਮਾਗਮ ਅਤੇ ਦੂਸਰੀ ਸੀ ਮਰਤੀ ਦੀ ਕਿਰਨ ਤੋਂ ਪਹਿਲਾਂ। ਅਤੇ ਪਰ ਮੇਰਾ ਪੇਪਰ ਇਹ ਸਿਰਫ ਇਹਨਾਂ ਦੋ ਪੁਸਤਕਾਂ ਤੱਕ ਹੀ ਸੀਮਤ ਨਹੀਂ ਹੈ, ਬਲਕਿ ਇਹ ਜੋ ਉਹਨਾਂ ਦੇ ਉੱਪਰ ਡੈਥ ਦਾ ਮੂਵਮੈਂਟ ਵਾਪਰਿਆ ਉਹਦਾ ਉਹਨਾਂ ਦੀ ਕੌਨਸ਼ੀਅਸਨੈਸ ਉੱਪਰ ਔਰ ਇਸ ਚੇਤਨਾ ਦਾ ਉਹਨਾਂ ਦੀ ਰਾਈਟਿੰਗਸ ਉੱਪਰ ਕੀ ਪ੍ਰਭਾਵ ਪਿਆ, ਇਹਦੇ ਨਾਲ ਮੇਰਾ ਪੇਪਰ ਸੰਬੰਧਿਤ ਹੈ। ਤੋ ਪਹਿਲੇ ਪੜਾਅ 'ਤੇ ਮੈਂ ਕਰੁਣਾ ਦੇ ਸ਼ੋਧ ਸਮਾਗਮ ਤੋਂ ਗੱਲ ਸ਼ੁਰੂ ਕਰਾਂਗੀ ਕਿ ਇਹਦੇ ਵਿੱਚ ਇੱਕ ਮਹਾਂਕਰੁਣਾ ਦਾ ਅਨੁਭਵ ਜੋ ਡਾਕਟਰ ਨੇਕੀ ਉੱਪਰ ਵਾਪਰਿਆ, ਇਹ ਪੁਸਤਕ ਉਹਦੇ ਨਾਲ ਸੰਬੰਧਿਤ ਹੈ। ਕਿ ਇਹਦੇ ਵਿੱਚ ਇੱਕ ਪਹਿਲਾਂ ਉਹਨਾਂ ਨੇ ਦਿੱਤਾ ਕਿ ਇੱਕ ਡਿਸਕ੍ਰਿਪਟਿਵ ਡਿਸਕ੍ਰਿਪਸ਼ਨ ਹੈ ਕਿ ਉਸ ਦੋ ਕਿ ਜਦੋਂ ਉਹਨਾਂ ਦੀ ਚੇਤਨਾ ਜਿਹੜੀ ਉਹ ਡੈਥ ਵਾਪਰ ਚੁੱਕੀ ਸੀ ਅਤੇ ਅਗਲੇ ਮੰਡਲ ਵਿੱਚ ਜਾਣ ਤੋਂ ਪਹਿਲਾਂ ਜਿਹੜੇ ਦੋ ਮੁਕਾਮ ਸੀਗੇ ਇਹਨਾਂ ਦੋ ਮੁਕਾਮਾਂ ਦੇ ਵਿੱਚ ਜੋ ਵਕਫਾ ਆ ਉਹਦੇ ਵਿੱਚ ਉਹਨਾਂ ਦੀ ਚੇਤਨਾ ਕਿਸ ਐਕਸਪੀਰੀਅੰਸ ਵਿੱਚ ਗਈ, ਇਹ ਇਸ ਬਾਰੇ ਇਹ ਉਹਨਾਂ ਦੀ ਕਵਿਤਾ ਹੈ। ਅਤੇ ਇਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਨੇ ਉਹ ਮੂਵਮੈਂਟ ਦਿੱਤੇ ਆ ਕਿ ਜਦੋਂ ਬੋਡੀ ਇੱਕ ਡਿਜ਼ਾਇਰ ਦੇ ਵਰਲਡ ਵਿੱਚ ਇੱਕ ਫਰੀ ਵੀ ਵਿਚਰ ਰਹੀ ਹੈ, ਇੱਕ ਚਾਹ ਆ ਉੱਥੇ ਉਮੰਗ ਆ ਉਤਸ਼ਾਹ ਆ ਆਪਣੀਆਂ ਪ੍ਰਾਪਤੀਆਂ ਪ੍ਰਤਿਭਾ ਇਹਨਾਂ ਦੇ ਗੌਰਵ ਆ ਅਤੇ ਇੱਕ ਗੁਮਾਨ ਵੀ ਹੈ ਅਤੇ ਥੋੜ੍ਹਾ ਜਿਹਾ ਉਹਨੂੰ ਅਹਿਮ ਵੀ ਕਹਿ ਸਕਦੇ ਹਾਂ ਕਿ ਉਹ ਗੁਮਾਨ ਵਿੱਚ ਚੀਜ਼ ਦੀ ਬੋਡੀ, ਪਰ ਇਸ ਚੀਜ਼ ਨੂੰ ਉਹਨਾਂ ਨੇ ਉਹਦੇ ਨਾਲ ਸੰਬੰਧਿਤ ਕੀਤਾ ਜਿਹੜਾ ਕ੍ਰਿਸ਼ਨ ਨੇ ਨਾਰਦ ਨੂੰ ਜੋ ਮਾਇਆ ਦੀ ਇੱਕ ਝਲਕ ਦਿਖਾਈ ਸੀਗੀ ਅਤੇ ਉਸ ਝਲਕ ਵਿੱਚ ਜੋ ਮਾਇਆ ਦਾ ਸੰਸਾਰ ਵਿਚਰ ਰਿਹਾ ਉਹਦੇ ਵਿੱਚ ਦੇਹ ਕਿੱਦਾਂ ਦੇ ਕਿਸ ਤਰ੍ਹਾਂ ਵਿਚਰਦੀ ਹੈ ਇਹਦੇ ਬਾਰੇ ਇਹ ਉਹਨਾਂ ਨੇ ਸਿੰਬਲ ਇਹਦੇ ਇਸ ਪੋਇਮ ਵਿੱਚ ਵਰਤਿਆ ਆ। ਹੁਣ ਇਸ ਇਹ ਜਿਹੜੀ ਚਾਹ ਵਿੱਚ ਰਹਿ ਰਹੀ ਬੋਡੀ ਹੈ ਅਤੇ ਇੱਕਦਮ ਸਡਨ ਡੈਥ ਵਾਪਰ ਜੇ ਅਤੇ ਉਹਦਾ ਫਿਰ ਉਹ ਆਪਾਂ ਅਤੇ ਆਤਮਾ ਦੇ ਉੱਪਰ ਕੀ ਵਾਪਰਦਾ ਆ। ਇਹਨਾਂ ਨੇ ਡਾਕਟਰ ਨੇਕੀ ਦੀ ਅਗਰ ਇਹਨਾਂ ਦੇ ਫਿਲੋਸੋਫਿਕਲ ਐਸਪੈਕਟ ਬਾਰੇ ਗੱਲ ਕਰੀਏ ਤਾਂ ਜਿਹੜਾ ਇਹਨਾਂ ਨੇ ਇਹਦੇ ਵਿੱਚ ਆਤਮਾ ਅਤੇ ਆਪਾ ਇਹਨਾਂ ਦੇ ਡਿਸਕੋਰਸ ਸਿਰਜਿਆ ਆ ਕਿ ਇਹਨਾਂ ਦੇ ਇੱਕ ਸੈਲਫ ਇਹ ਕੀ ਪੋਜੀਸ਼ਨਸ ਨੇ ਕਿ ਡੈਥ ਉਹ ਮੂਵਮੈਂਟ ਹੈ ਜਿਵੇਂ ਸੋਕਰੇਟਸ ਨੇ ਵੀ ਪਲੈਟੋ ਨੇ ਜਿਹੜੇ ਸੋਕਰੇਟਸ ਦੇ ਡਾਇਲੋਗਸ ਦਿੱਤੇ ਹੈ ਫੇਡੋ ਵਿੱਚ ਫੇਡੋ ਦਾ ਸੋਲ ਇਹ ਚੈਪਟਰ ਹੈ ਉਹਨਾਂ ਦਾ, ਉਹਦੇ ਵਿੱਚ ਸੋਕਰੇਟਸ ਆਪਣੇ ਸਟੂਡੈਂਟਸ ਵਿੱਚ ਜਾਂ ਜਿਹੜੇ ਉਹਨਾਂ ਨਾਲ ਸਿੰਪੇਥਾਈਜ਼ ਰੱਖਦੇ ਆ ਉਹ ਉਸ ਮੂਵਮੈਂਟ 'ਤੇ ਸੋਕਰੇਟਸ ਨਾਲ ਗੱਲਬਾਤ ਕਰ ਰਹੇ ਆ ਜਦੋਂ ਉਹਨਾਂ ਨੂੰ ਜ਼ਹਿਰ ਦਿੱਤਾ ਜਾਣਾ ਹੈ। ਉਹ ਉਸ ਮੂਵਮੈਂਟ ਤੋਂ ਪਹਿਲਾਂ ਜੋ ਗੱਲਬਾਤ ਚੱਲ ਰਹੀ ਹੈ ਇਹ ਜਿਹੜਾ ਚੈਪਟਰ ਹੈ ਉਹ ਉਹਦੇ ਨਾਲ ਰਿਲੇਟਡ ਹੈ। ਹੁਣ ਉਹਦੇ ਵਿੱਚ ਉਹ ਗੱਲ ਕਰ ਰਹੇ ਕਿ ਜਿਹੜਾ ਬੋਡੀ ਅਤੇ ਸੋਲ ਕਿ ਇਹ ਇਹ ਕਿ ਡੈਥ ਉਹ ਮੂਵਮੈਂਟ ਹੈ ਕਿ ਜਿੱਥੇ ਇਹ ਦੋਵੇਂ ਆਪਣੇ ਇਟਸੈਲਫ ਪੋਜੀਸ਼ਨ ਵਿੱਚ ਆ ਜਾਂਦੇ ਆ ਕਿ ਇਹ ਇੱਕ ਦੂਜੇ ਤੋਂ ਫਰੀ ਵੀ ਹੋ ਜਾਂਦੇ ਆ ਕਿ ਜਿਸ ਤਰ੍ਹਾਂ ਪਹਿਲਾਂ ਬੋਡੀ ਜਿਹੜੀ ਉਹ ਸੋਲ ਦੇ ਅਧੀਨ ਆ ਜਾਂ ਸੋਲ ਬੋਡੀ ਦੇ ਨਾਲ ਜੁੜੀ ਹੋਈ ਹੈ ਕਿ ਡੈਥ ਉਹ ਮੂਵਮੈਂਟ ਹੈ ਕਿ ਜਿਹੜਾ ਜਿੱਥੇ ਇਹ ਦੋਨੋਂ ਆਪਣੇ ਆਪਣੀਆਂ ਆਪਣੀ ਆਪਣੀ ਪੋਜੀਸ਼ਨ 'ਤੇ ਆ ਜਾਂਦੇ ਆ। ਇਸ ਤਰ੍ਹਾਂ ਇਹ
ਡੈਥ ਨੂੰ ਉਹ ਸਿਰਫ ਇੱਕ ਇੱਕ ਇਮੋਸ਼ਨਲ ਰਿਸਪੋਂਸ ਵਿੱਚ ਨਹੀਂ ਰੱਖਦੇ ਜਿਹਦੇ ਵਿੱਚ ਪੇਨ ਹੈ, ਗਰੀਫ ਹੈ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਆ, ਪਰ ਡੈਥ ਨੂੰ ਉਹ ਮੂਮੈਂਟ ਮੰਨਦੇ ਆ ਜਿਸਨੂੰ ਇੰਟਲੈਕਚੁਅਲਾਈਜ਼, ਜਿੱਥੇ ਚੇਤਨਾ ਜਿਹੜੀ ਉਹ ਇੰਟਲੈਕਚੁਅਲਾਈਜ਼ ਜਾਂ ਫਿਲੋਸਫਾਈਜੇਸ਼ਨ ਦੇ ਪ੍ਰੋਸੈਸ ਵਿੱਚ ਪੈਂਦੀ ਹੈ। ਇਸ ਕਰਕੇ ਇਹੀ ਉਹ ਇੱਕ ਫਿਲੋਸਫਰ ਦੀ ਜਿਹੜੀ ਇੱਕ ਫਿਲੋਸਫਰ ਬਣਨ ਦੀ ਦਾ ਪ੍ਰੋਸੈਸ ਜਿਹੜਾ ਆ ਉਹਦੇ ਵਿੱਚ ਉਹ ਡੈਥ ਦੇ ਮੂਮੈਂਟ ਨੂੰ ਵਿਸ਼ੇਸ਼ ਮੰਨਦੇ ਆ, ਕਿਉਂਕਿ ਇੱਥੇ ਉਹ ਕੁਐਸਚਨ ਹੀ ਕਰਦੇ ਆ ਕਿ ਜੇ ਨੌਲੇਜ ਕਿ ਪਿਓਰ ਨੌਲੇਜ ਕਿਸ ਤਰ੍ਹਾਂ ਮਿਲੇ, ਕਿ ਜੇ ਸਿਰਫ ਡਿਜ਼ਾਇਰ ਦੇ ਵੱਲ ਜਾਂ ਸੈਂਸਿਸ ਦਾ ਜੋ ਵਰਲਡ ਹੈ ਇਹਦੇ ਵਿੱਚ ਜੋ ਸੀਇੰਗ ਜਾਂ ਸੁਣਨ ਦੀ ਜਾਂ ਕਿ ਇਹਦੀ ਇੰਦਰੀਆਂ ਦੇ ਥਰੂ ਅਗਰ ਨੌਲੇਜ ਲੈਣੀ ਹੋਵੇ ਤਾਂ ਕੀ ਜਿਹੜੀ ਪਿਓਰ ਨੌਲੇਜ ਹੈ ਉਹਨੂੰ ਗ੍ਰਹਿਣ ਕਰਨਾ ਸੰਭਵ ਹੈ ਕਿ ਨਹੀਂ, ਜਾਂ ਸਿਰਫ ਇੱਕ ਡੈਡ ਪਰਸਨ ਹੀ ਗਿਆਨ ਵਿੱਚ ਜਾ ਸਕਦਾ ਆ। ਇਸ ਕਰਕੇ ਉਹ ਫਿਲੋਸਫਰ ਦੀ ਇੱਕ ਵਿਸ਼ੇਸ਼ਤਾ ਮੰਨਦੇ ਆ ਕਿ ਉਹ ਹਰ ਪਲ ਡੈਥ ਦੇ ਮੂਮੈਂਟ ਵਿੱਚ ਰਹਿੰਦਾ ਹੈ। ਅਤੇ ਡਾਕਟਰ ਨੇਕੀ ਦੀ ਵੀ ਇਹ ਹੈਗੀ ਕਿ ਉਹਨਾਂ ਨੇ ਆਪਣੇ ਕਾਵਿ ਵਿੱਚ ਜਦੋਂ ਡੈਥ ਦਾ ਮੂਮੈਂਟ ਵਾਪਰਿਆ ਆ ਉਹਨਾਂ ਨੇ ਆਤਮਾ ਅਤੇ ਆਪਾ ਇਹਨਾਂ ਦੋ ਚੀਜ਼ਾਂ ਨੂੰ ਰੱਖ ਕੇ ਆਪਣਾ ਉਹ ਡਿਸਕੋਰਸ ਦਿੱਤਾ ਆ। ਜਦਕਿ ਜਿਹੜਾ ਜਿਵੇਂ ਦਾਂਦੇ ਦਾ ਜੋ ਉਹ ਦੇਵਰਾਨ ਕੌਮੇਡੀ ਚੱਲਦਾ ਆ ਇਹਦੇ ਵਿੱਚ ਹੈਲ ਦੇ ਰੈਲਮਸ ਆਉਂਦੇ ਆ, ਫਿਰ ਹੈਵਨ ਦੇ ਵੀ ਰੈਲਮਸ ਆਉਂਦੇ ਆ, ਪਰ ਹੁਣ ਜਦੋਂ ਇਹਨੂੰ ਦੁਬਾਰਾ ਸਟੱਡੀ ਕੀਤਾ ਜਾ ਰਿਹਾ ਤਾਂ ਇੱਕ ਚੀਜ਼ ਇਹ ਵੀ ਆਈ ਕਿ ਇਹ ਫਿਕਸ ਰੈਲਮਸ ਨੇ। ਇਹ ਮਿਡਲ ਏਜ ਦੀ ਬੁੱਕ ਵੀ ਇਹਨੂੰ ਕਿਹਾ ਜਾ ਰਿਹਾ ਹੈ ਕਿ ਜਿਹਦੇ ਵਿੱਚ ਚੇਤਨਾ ਨੂੰ ਕੁਛ ਫਿਕਸ ਰੈਲਮਸ ਵਿੱਚ ਨਿਸ਼ਚਿਤ ਕੀਤਾ ਜਾ ਰਿਹਾ ਹੈ ਕਿ ਹੈਵਨ ਦੇ ਵੀ ਇੱਕ ਨਿਸ਼ਚਿਤ ਰੈਲਮ ਨੇ, ਹੈਲ ਦੇ ਵੀ ਇੱਕ ਨਿਸ਼ਚਿਤ ਰੈਲਮ ਨੇ। ਇਹਦੇ ਥਰੂ ਜਿਹੜਾ ਕਿ ਅਦਰ ਨੂੰ ਕੰਟਰੋਲ ਕਰਨ ਦੀ ਪੋਲਿਟੀ ਵੀ ਇਹਦੇ ਵਿੱਚ ਬਾਅਦ ਵਿੱਚ ਡਿਵੈਲਪ ਹੁੰਦੀ ਹੈ ਕਿ ਜਿਹੜੇ ਕਿ ਕਿਉਂਕਿ ਇਹਦੇ ਵਿੱਚ ਜਿਹੜੇ ਡੈਥ ਦੇ ਰੈਲਮਸ ਵਿੱਚ ਉਹਨਾਂ ਨੇ ਵਰਲਡ ਦੇ ਜਿਹੜੇ ਵਾਰੀਅਰਸ ਆ ਉਹਨਾਂ ਨੂੰ ਵੀ ਰੱਖਿਆ ਅਤੇ ਉਹਨਾਂ ਨੂੰ ਸਥਾਪਿਤ ਕੀਤਾ ਵੱਖਰੇ ਵੱਖਰੇ ਹੈਲ ਦੇ ਰੈਲਮ ਵਿੱਚ, ਅਤੇ ਜਿਹੜੇ ਪ੍ਰੋਫਿਟਸ ਆ ਉਹਨਾਂ ਨੂੰ ਵੀ ਹੈਲ ਦੇ ਵਿੱਚ ਰੱਖਿਆ, ਜਿਵੇਂ ਮੁਹੰਮਦ ਸਾਹਿਬ ਨੂੰ ਉਹਨਾਂ ਨੇ ਹੈਲ ਦੇ ਵਿੱਚ ਰੱਖਿਆ ਹੈ। ਅਤੇ ਇਸ ਕਰਕੇ ਇਹਨੂੰ ਇੱਕ ਮਿਡਲ ਏਜ ਦੀ ਬੁੱਕ ਵੀ ਕਿਹਾ ਜਾਂਦਾ ਆ ਕਿ ਜਿਹਦੇ ਵਿੱਚ ਕੁਛ ਫਿਕਸ ਪੈਟਰਨ ਬਣਾਏ ਜਾਂਦੇ ਆ ਕਿ ਇਹਦੇ ਨਾਲ ਹੀ ਇੱਕ ਇੰਡੀਅਨ ਡਾਕਟਰ ਨੇਕੀ ਦੀ ਪੋਇਮ ਜਿਹੜੀ ਕਰੁਣਾ ਦੀ ਸ਼ੋਅ ਤੋਂ ਮਗਰੋਂ ਇਹਦੇ ਵਿੱਚ ਇੱਕ ਉਹ ਮੂਮੈਂਟ ਦਿੱਤਾ ਗਿਆ ਆ ਕਿ ਜਿੱਥੇ ਕਿ ਉਹਨਾਂ ਦੀ ਵਾਈਫ ਵੱਲੋਂ ਉਹ ਪੁਕਾਰ ਆਈ ਕਿ ਜਿੱਥੋਂ ਉਹਨਾਂ ਦੀ ਚੇਤਨਾ ਜਿਹੜੀ ਉਹ ਡੈਥ ਤੋਂ ਬਾਅਦ ਜਿਹੜਾ ਜਾ ਰਹੀ ਸੀਗੀ ਉਹ ਵਾਪਸ ਬੋਡੀ ਵਿੱਚ ਆ ਗਈ। ਇਸ ਚੀਜ਼ ਨੂੰ ਜਦੋਂ ਪੰਜਾਬੀ ਕ੍ਰਿਟੀਸਿਜ਼ਮ ਨੇ ਦੇਖਿਆ ਤਾਂ ਉਹਨਾਂ ਨੇ ਇਹਨੂੰ ਸਾਵਿਤਰੀ ਦੇ ਮਿੱਥ ਨਾਲ ਵੀ ਸੰਬੰਧਿਤ ਕੀਤਾ ਅਤੇ ਕਿ ਸਾਵਿਤਰੀ ਸੱਤੇਵਾਨ ਨੂੰ ਕਿ ਉਹਦਾ ਜਿਹੜਾ ਡੈਥਲੈਸ ਲਵ ਆ ਉਹ ਉਹਨੂੰ ਵਾਪਸ ਲੈ ਕੇ ਆਉਂਦਾ ਹੈ। ਸ੍ਰੀ ਅਰਬਿੰਦੂ ਨੇ ਜਿਹੜਾ ਕੌਸਮਿਕ ਐਪਿਕ ਲਿਖਿਆ ਆ ਸਾਵਿਤਰੀ, ਇਹਦੇ ਵਿੱਚ ਉਹਨਾਂ ਨੇ ਸਾਵਿਤਰੀ ਇੱਕ ਸਿਰਫ ਇੱਕ ਪਰਸਨ ਨਹੀਂ ਰਹਿ ਜਾਂਦੀ, ਉਹ ਇੱਕ ਸਿੰਬਲ ਬਣ ਜਾਂਦੀ ਹੈ, ਇੱਕ ਡਾਰਕਨੈਸ ਜਾਂ ਡੈਥ ਜਾਂ ਇਸ ਰੈਲਮ ਵਿੱਚ ਵਿਚਰਦੀ ਹੋਈ ਚੇਤਨਾ ਕਿ ਜੋ ਹਾਇਰ ਟਰੁੱਥ ਨੂੰ ਪਾ ਲੈਂਦੀ ਹੈ। ਇਸ ਕਰਕੇ ਅਰਬਿੰਦੂ ਨੇ ਆਪਣੀ ਜਿਹੜਾ ਉਹਨਾਂ ਨੇ ਸਾਵਿਤਰੀ ਕਿ ਵੈਸੇ ਸਾਵਿਤਰੀ ਸੱਤਿਆਵਾਨ ਦੀ ਕਥਾ ਜਿਹੜੀ ਇਹ ਮਹਾਂਭਾਰਤ ਵਿੱਚ ਆਉਂਦੀ ਹੈ ਅਤੇ ਪਰ ਅਰਬਿੰਦੂ ਨੇ ਜਦੋਂ ਸਾਵਿਤਰੀ ਨੂੰ ਲਿਖਿਆ ਤਾਂ ਉਹਨਾਂ ਨੇ ਇਹਦੇ ਵਿੱਚ ਅਮ
ਜਦੋਂ ਅਰਬਿੰਦੋ ਨੇ ਸਵਿਤਰੀ ਬਾਰੇ ਲਿਖਿਆ ਤਾਂ ਉਹਨਾਂ ਨੇ ਇਹਦੇ ਵਿੱਚ ਇੱਕ ਯੋਗਾ ਦੇ ਦੋ ਮੂਵਮੈਂਟ ਇਹਦੇ ਵਿੱਚ ਪਾਏ, ਇੱਕ ਅਸ਼ਵਪਤੀ ਦਾ ਯੋਗਾ ਆ ਜਿਹੜਾ ਸਵਿਤਰੀ ਦਾ ਫਾਦਰ ਹੈ ਕਿ ਉਹਨਾਂ ਯੋਗਾ ਦੇ ਥਰੂ ਸਵਿਤਰੀ ਨੂੰ ਪਾਇਆ, ਇੱਕ ਸਵਿਤਰੀ ਦਾ ਯੋਗਾ ਦਾ ਚੈਪਟਰ ਵੀ ਆਉਂਦਾ ਹੈ ਜਾਂ ਇੱਕ ਬੁੱਕ ਆਉਂਦੀ ਹੈ ਕਿ ਜਿਹਦੇ ਵਿੱਚ ਇਹ ਦੋ ਯੋਗ ਮੰਡਲ ਦਿੱਤੇ ਗਏ ਆ। ਇਸ ਕਰਕੇ ਜਿਹੜਾ ਇਹ ਅਰਬਿੰਦੂ ਦੀ ਜਿਹੜੀ ਸਵਿਤਰੀ ਹੈ ਇਹਨੂੰ ਯੋਗ ਸੂਤਰ ਵੀ ਇਹਦੇ ਵਿੱਚ ਦਰਜ ਕੀਤੇ ਗਏ ਆ। ਅਤੇ ਇਹਦਾ ਦਾਂਤੇ ਦੇ ਨਾਲੋਂ ਇਹ ਵੀ ਫਰਕ ਕੀਤਾ ਜਾਂਦਾ ਆ ਕਿ ਇਹ ਉਹਦੇ ਨਾਲੋਂ ਜ਼ਿਆਦਾ ਫਿਲੋਸੋਫਿਕ, ਜ਼ਿਆਦਾ ਸਾਈਕੋਲੋਜੀਕਲ ਅਤੇ ਜ਼ਿਆਦਾ ਸਾਇੰਟੀਫਿਕ ਪੋਇਮ ਹੈ, ਕਿਉਂਕਿ ਇਹਦੇ ਵਿੱਚ ਜਿਹੜਾ ਹਿਊਮਨ ਐਕਸ਼ਨ ਹੈ ਇਹ ਕੋਸਮਿਕ ਐਕਸ਼ਨ ਵਿੱਚ ਟਰਾਂਸਫਾਰਮ ਹੋਈ ਜਾਂਦਾ ਆ। ਅਤੇ ਜਿਹੜੇ ਡਾਕਟਰ ਨਿੱਕੀ ਦੀ ਜੋ ਪੋਇਮ ਹੈ ਇਹਨਾਂ ਦੇ ਵਿੱਚ ਇੱਕ ਟਰਾਂਸਫੋਰਮੇਸ਼ਨ ਵਾਪਰਦੀ ਹੈ ਡੈਥ ਦੇ ਮੂਵਮੈਂਟ ਤੋਂ ਬਾਅਦ, ਕਿ ਉਹਨਾਂ ਦੀਆਂ ਸਿਮਰਤੀ ਦੇ ਕਿਰਨ ਤੋਂ ਪਹਿਲਾਂ ਕੁਝ ਪੰਕਤੀਆਂ ਮੈਂ ਕੋਟ ਕਰਨਾ ਚਾਹਾਂਗੀ ਜੋ ਲਿਖਦੇ ਆ ਕਿ ਅੱਜ ਜਦ ਮੈਂ ਮੁਸਕਰਾਉਂਦਾ ਹਾਂ ਤਾਂ ਮੇਰਾ ਕੰਨ ਕੰਨ ਮੁਸਕਰਾਉਂਦਾ ਹੈ, ਕਦੇ ਮੈਂ ਖਿੜਖਿੜਾਉਂਦਾ ਸਾਂ ਪਰ ਮੇਰੇ ਬੁੱਲਾਂ ਨੂੰ ਵੀ ਹਾਸਾ ਨਹੀਂ ਸੀ ਛੋਂਦਾ, ਉਦੋਂ ਮੇਰੀ ਸੰਵੇਦਨਾ ਸ਼ੋਅ ਦੀ ਮੁਥਾਜ ਸੀ, ਅੱਜ ਮੈਂ ਸਿਰ ਤੋਂ ਪੈਰਾਂ ਤੱਕ ਆਪ ਇੱਕ ਸੰਵੇਦਨਾ ਹਾਂ। ਤੋ ਇਹ ਜਿਹੜਾ ਕਿ ਉਹ ਇੱਕ ਜਿਹੜਾ ਜਿਵੇਂ ਡਾਕਟਰ ਹਰਸਿਮਰਨ ਨੇ ਵੀ ਆਪਣੇ ਪੇਪਰ ਵਿੱਚ ਗੱਲ ਕੀਤੀ ਸੀਗੀ ਕਿ ਇੱਕ ਸੈਂਸਰੀ ਪਲੇਜਰ ਤੋਂ ਬੋਡੀ ਜਿਹੜੀ ਹੈ ਉਹ ਇੱਕ ਸਬਲੀਮਿਟੀ ਦੇ ਰੈਲਮ ਵਿੱਚ ਟਰਾਂਸਫਾਰਮ ਕਰਦੀ ਹੈ। ਤੋ ਇਹਨਾਂ ਦਾ ਜਿਹੜਾ ਕਿ ਉਹ ਪਹਿਲਾਂ ਜੋ ਸੈਂਸਰੀ ਵਰਲਡ ਵਿੱਚ ਵਿਚਰ ਰਹੀ ਚੇਤਨਾ ਹੈ ਜਿੱਥੇ ਡਿਜ਼ਾਇਰ ਹੈ ਸਾਰਾ ਕੁਛ ਡਿਜ਼ਾਇਰ ਦੇ ਵਰਲਡ ਵਿੱਚ ਜਾਂ ਡਿਜ਼ਾਇਰ ਵੀ ਹੈ, ਪੇਨ ਵੀ ਹੈ, ਜਾਂ ਸੈਂਸਿਸ ਦਾ ਜੋ ਸੈਂਸਿਸ ਰਾਹੀਂ ਜੋ ਵੀ ਪਲੇਜਰ ਮਿਲਦਾ ਆ ਉਹਨੂੰ ਉਹ ਟਰਾਂਸਫਾਰਮ ਇੱਕ ਵੀ ਉਹ ਟਰਾਂਸਫਾਰਮ ਹੋ ਜਾਂਦਾ ਆ ਉਹਨਾਂ ਦੀ ਚੇਤਨਾ ਵਿੱਚ ਵੀ ਅਤੇ ਉਹਨਾਂ ਦੇ ਵਿਅਕਤਿਤਵ ਵਿੱਚ ਵੀ। ਇਹਨੂੰ ਅਗਲੀ ਇੱਕ ਮੈਂ ਹੋਰ ਰਾਈਟਿੰਗ ਇਹਦੇ ਵਿੱਚ ਡਿਸਕਸ ਕਰਨਾ ਚਾਹਾਂਗੀ ਕਿ ਜਿਵੇਂ ਜਿਹੜਾ ਗਰੁੜ ਪੁਰਾਣ ਹੈ ਉਹ ਇੰਡੀਅਨ ਟ੍ਰੈਡੀਸ਼ਨ ਵਿੱਚ ਡੈਥ ਦੇ ਸਮੇਂ ਜਿਹੜੀਆਂ ਰੀਤਾਂ ਕੀਤੀਆਂ ਜਾਂਦੀਆਂ ਉਹਦੇ ਨਾਲ ਸੰਬੰਧਿਤ ਪੁਰਾਣ ਹੈ, ਪਰ ਇਹਦੇ ਜਿਹੜਾ ਟਰਾਂਸਲੇਸ਼ਨ ਹੈ ਇਹਦੇ ਜੋ ਟਰਾਂਸਲੇਟਰ ਹੈ ਉਹਨੇ ਇਹ ਵੀ ਇਹਦੇ ਵਿੱਚ ਦਰਜ ਕੀਤਾ ਹੈ ਜਦੋਂ ਇੰਗਲਿਸ਼ ਦੀ ਟਰਾਂਸਲੇਸ਼ਨ ਕੀਤੀ ਕਿ ਇਹ ਮਿਡਲ ਏਜ ਦਾ ਗ੍ਰੰਥ ਹੈ ਕਿ ਜਿਹਦੇ ਵਿੱਚ ਕਿ ਇੰਡੀਅਨ ਟ੍ਰੈਡੀਸ਼ਨ ਵਿੱਚ ਡੈਥ ਦੀਆਂ ਰੀਤਾਂ ਜਾਂ ਜੇ ਹੈਵਨ ਹੈਲ ਦਾ ਇਹਦਾ ਸਿੱਧਾ ਸਿੱਧਾ ਉਹ ਫਰਕ ਨਹੀਂ ਕੀਤਾ ਗਿਆ, ਕਿ ਜਿਵੇਂ ਮਹਾਂਭਾਰਤ ਵਿੱਚ ਵੀ ਹੈਗਾ ਆ ਕਿ ਇਹਦੇ ਵਿੱਚ ਧਰਮ ਰਾਜ ਸੈਂਟਰ ਬਣਦਾ ਆ ਕਿ ਜਿਹੜਾ ਯੁਧਿਸ਼ਟਰ ਹੈ ਇਹ ਧਰਮ ਰਾਜ ਦਾ ਸਨ ਹੈ, ਕਿ ਇੱਕ ਇਸੇ ਕਰਕੇ ਜਿਹੜਾ ਕਿੰਗਡਮ ਹੈ ਉਹ ਡੈਥ ਨੂੰ ਜਿਹੜਾ ਨੂੰ ਰਿਅਲਾਈਜ਼ ਕਰ ਚੁੱਕਾ ਅਤੇ ਡੈਥ ਤੋਂ ਬਿਯੋਂਡ ਵੀ ਜਾ ਚੁੱਕਾ ਆ। ਇਸ ਤਰ੍ਹਾਂ ਦਾ ਨਾਇਕ ਇਸ ਧਰਤੀ 'ਤੇ ਆਪਣਾ ਨਾਇਕ ਸਥਾਪਿਤ ਕਰਦਾ ਆ। ਵੀ ਇੱਕ ਇਹਦੇ ਯਕਸ਼ ਪ੍ਰਸ਼ਨਾ ਇੱਕ ਬੁੱਕ ਹੈ ਰਾਈਟਿੰਗ ਹੈ ਜਿਹਦੇ ਵਿੱਚ ਜਦੋਂ ਕਿ ਇੱਕ ਤਲਾਅ ਦੇ ਦੁਆਲੇ ਕਿ ਉਹ ਪਾਂਡਵਾਂ ਨੂੰ ਉਹਨਾਂ ਇਹ ਉਸ ਟਾਈਪ ਪੀਰੀਅਡ ਦੀ ਬੁੱਕ ਰਾਈਟਿੰਗ ਹੈ ਜਦੋਂ ਪਾਂਡਵਾਂ ਦਾ ਇੱਕ 12 ਸਾਲ ਦਾ ਬਨਵਾਸ ਖਤਮ ਹੋ ਰਿਹਾ ਸੀਗਾ ਅਤੇ ਉਹਨਾਂ ਨੇ ਇੱਕ ਸਾਲ ਦੇ ਅਗਿਆਤਵਾਸ ਵਿੱਚ ਐਂਟਰ ਕਰਨਾ ਸੀਗਾ। ਉਸ ਮੂਮੈਂਟ 'ਤੇ ਕਿ ਜਦੋਂ ਉਹਨਾਂ ਨੇ ਕਿ ਇਹਦੇ ਤੋਂ ਬਾਅਦ ਉਹਨਾਂ ਦਾ ਆਪਣਾ ਕਿੰਗਡਮ ਵੀ ਸਥਾਪਿਤ ਹੋਣਾ ਹੈ, ਪਰ ਉਸ ਕਿੰਗਡਮ ਦੇ ਸਥਾਪਿਤ ਹੋਣ ਤੋਂ ਪਹਿਲਾਂ ਇੱਕ ਡੈਥ ਦੇ ਮੂਮੈਂਟ ਵਿੱਚੋਂ ਨਿਕਲਣਾ ਵੀ ਜ਼ਰੂਰੀ ਹੈ, ਕਿਉਂਕਿ ਇਹਦੇ ਥਰੂ ਹੀ ਜਿਹੜਾ ਕੋਸਮੋਸ ਭਾਵੇਂ ਉਹ ਸੋਸਾਇਟੀ ਦੇ ਇੰਸਟੀਟਿਊਸ਼ਨਸ ਆ ਜਾਂ ਜੋ ਨੇਚਰ ਨਾਲ ਰਿਲੇਸ਼ਨ ਆ ਇਹ ਸਾਰਾ ਕੁਛ ਰਿਲਾਈਜ਼ ਜਾਂ ਇਹ ਖੁੱਲ੍ਹ ਇਹਦੇ ਮੰਡਲ ਉਦੋਂ ਖੁੱਲ੍ਹਦੇ ਆ ਜਦੋਂ ਡੈਥ ਦਾ ਮੂਮੈਂਟ ਵਾਪਰਦਾ ਹੈ।
ਤੇ ਇਹਨੂੰ ਪਾਰ ਸਿਰਫ ਯੁਧਿਸ਼ਠਿਰ ਕਰਦਾ, ਇਸ ਕਰਕੇ ਸਵਰਗ ਵਿੱਚ ਵੀ ਯੁਧਿਸ਼ਠਿਰ ਹੀ ਜਾਂਦਾ ਹੈ ਕਿ ਮਹਾਂਭਾਰਤ ਦਾ ਨਾਇਕ ਵੀ ਯੁਧਿਸ਼ਠਿਰ ਨੂੰ ਹੀ ਮੰਨਿਆ ਗਿਆ ਹੈ। ਅਤੇ ਇਹਦੇ ਵਿੱਚ ਵੀ ਜਦੋਂ ਉਹ ਪੌਂਡ ਉੱਪਰ ਜਾਂਦੇ ਆ, ਚਾਰੇ ਭਰਾ ਜਾਂਦੇ ਆ ਉੱਥੇ ਪਾਣੀ ਲੈਣ ਲਈ, ਪਰ ਯਕਸ਼ ਉਹਨਾਂ ਤੋਂ ਜੋ ਪ੍ਰਸ਼ਨ ਪੁੱਛਦਾ ਆ ਕਿ ਉਹ ਪਾਣੀ ਉਹਨੂੰ ਉਦੋਂ ਪੀ ਸਕਦੇ ਆ ਅਗਰ ਉਹ ਉਹਨਾਂ ਦੇ ਸਵਾਲਾਂ ਦਾ ਜਵਾਬ ਦੇ ਦੇ, ਪਰ ਉਹ ਸਾਰੇ ਉਹਦੀ ਉਹ ਕੁਐਸਚਨ ਸੁਣਨ ਲਈ ਉਹ ਅਜੇ ਉਹਨੂੰ ਰਿਸਪੋਂਡ ਹੀ ਨਹੀਂ ਕਰਦੇ ਅਤੇ ਉਹਨਾਂ ਦੀ ਡੈਥ ਹੋ ਜਾਂਦੀ ਹੈ। ਉਹਦੇ ਤੋਂ ਬਾਅਦ ਯੁਧਿਸ਼ਠਿਰ ਉੱਥੇ ਜਾਂਦਾ ਹੈ ਜਦੋਂ ਪੌਂਡ 'ਤੇ ਪਾਣੀ ਲੈਣ ਲਈ, ਅਤੇ ਉਹ ਉਹਦੇ ਸਵਾਲਾਂ ਦਾ ਜਵਾਬ ਦਿੰਦੇ ਆ ਕਿ ਜਿਹੜੇ ਇਹਨਾਂ ਸਾਰੇ ਜਿਵੇਂ ਪਹਿਲਾਂ ਗੱਲ ਕੀਤੀ ਕਿ ਉਹ ਕੋਸਮੋਸ ਨਾਲ ਸੰਬੰਧਿਤ ਵੀ ਕੁਐਸਚਨ ਪੁੱਛਦਾ ਆ, ਜਿਹੜੇ ਸੋਸ਼ਲ ਇੰਸਟੀਟਿਊਸ਼ਨ ਬਣੇ ਹੋਏ ਆ ਜਾਂ ਜੋ ਨੇਚਰ ਨਾਲ ਮੈਨ ਦਾ ਰਿਲੇਸ਼ਨ ਬਣਦਾ ਹੈ, ਇਹ ਸਾਰੇ ਕੁਐਸਚਨ ਉਦੋਂ ਯਕਸ਼ ਵੱਲੋਂ ਉਹਦੇ ਤੋਂ ਪੁੱਛੇ ਜਾਂਦੇ। ਐਂਡ 'ਤੇ ਇਹ ਵੀ ਰਿਵੀਲ ਹੁੰਦਾ ਕਿ ਜਿਹੜਾ ਯਕਸ਼ ਸੀਗਾ ਉਹ ਧਰਮਰਾਜ ਖੁਦ ਸੀਗੇ, ਜਿਹੜੇ ਉਹਦੇ ਫਾਦਰ ਵੀ ਹੈਗੇ ਆ ਯੁਧਿਸ਼ਠਿਰ ਦੇ। ਕਿ ਇਹਦੇ ਵੀ ਮੈਂ ਇਹ ਪੁਆਇੰਟ ਕਹਿਣਾ ਚਾਹ ਰਹੀ ਹਾਂ ਕਿ ਜਦੋਂ ਕਿ ਜਿਹੜਾ ਰਿਐਲਿਟੀ ਜਾਂ ਜਿਹੜਾ ਕ੍ਰੀਏਸ਼ਨ ਆਪਣੀਆਂ ਲੇਅਰਸ ਉਦੋਂ ਖੋਲਦੀ ਹੈ ਮੈਨ ਦੀ ਕੌਨਸ਼ੀਅਸਨੈਸ ਸਾਹਮਣੇ ਜਦੋਂ ਉਹ ਡੈਥ ਦੇ ਮੂਮੈਂਟ ਨੂੰ ਪਾਰ ਕਰ ਜਾਂਦਾ ਹੈ। ਜਿਵੇਂ ਅਵਾਰਿਫ ਉਲ ਮੁਆਰਿਫ ਵਿੱਚ ਵੀ ਜਿਹੜੀ ਆ ਫਨਾਹ ਅਤੇ ਬਕਾ ਦੀ ਅਵਸਥਾ ਦਿੱਤੀ ਗਈ ਹੈ। ਫਨਾਹ ਦੀ ਅਵਸਥਾ ਉਹ ਹੈ ਜਦੋਂ ਕਿ ਫਨਾਹ ਦੀ ਅਵਸਥਾ ਕਿਆ ਕਿਹਾ ਕਿ ਜਦੋਂ ਐਂਡ ਆਫ ਟਰੈਵਲਿੰਗ ਟੂ ਗੋਡ, ਕਿ ਇਹ ਗੋਡ ਦੇ ਵਿੱਚ ਟਰੈਵਲ ਕਰਨ ਦਾ ਜਿਹੜਾ ਸਫ਼ਰ ਹੈ, ਇਹਦੇ ਵਿੱਚ ਇਹ ਉਹ ਫਨਾਹ ਉੱਥੇ ਵਾਪਰਦਾ ਹੈ ਜਦੋਂ ਸਾਰੇ ਡੀਡਸ ਵੀ ਅਤੇ ਉਹਦੀਆਂ ਕੁਆਲਿਟੀਜ਼ ਵੀ ਮੈਨ ਦੀਆਂ ਇਹ ਮਰਜ ਹੋ ਜਾਂਦੀਆਂ ਜਾਂ ਗੋਡ ਦੇ ਡੀਡਸ ਦੇ ਨਾਲ ਅਤੇ ਗੋਡ ਦੀ ਕੁਆਲਿਟੀਜ਼ ਦੇ ਨਾਲ। ਇਹਦੇ ਤੋਂ ਬਾਅਦ ਬਕਾ ਦੀ ਅਵਸਥਾ ਆਉਂਦੀ ਹੈ ਜਿਹੜਾ ਬਿਗਿਨਿੰਗ ਆਫ ਟਰੈਵਲਿੰਗ ਇਨ ਗੋਡ, ਕਿ ਇਹਦੇ ਤੋਂ ਬਾਅਦ ਇੱਕ ਅਗਲਾ ਸਫ਼ਰ ਸ਼ੁਰੂ ਹੁੰਦਾ ਆ ਕਿ ਜਿੱਥੇ ਕਿ ਉਹਦੇ ਕਿ ਗੋਡ ਦੇ ਅੰਦਰਲੇ ਜਾਂ ਜੋ ਇਨੇਟ ਹੈ ਉਹਦਾ, ਜੋ ਉਹਦੀ ਰਹੱਸਿਕ ਸੀਕਰੇਟ ਹੈ ਗੋਡ ਦਾ, ਉਹ ਚੇਤਨਾ 'ਤੇ ਖੁੱਲ੍ਹਣਾ ਸ਼ੁਰੂ ਹੁੰਦਾ ਆ। ਅਤੇ ਇਹ ਚੀਜ਼ ਕਾਨਫਰੰਸ ਆਫ ਵਰਡਸ ਵਿੱਚ ਵੀ ਦਿੱਤੀ ਗਈ ਹੈ। ਇਹਦੇ ਵਿੱਚ ਇਹਦੇ ਸੈਵਨਥ ਵੈਲੀ ਜਿਹੜੀ ਹੈ ਉਹ ਡੈਥ ਦੀ ਵੈਲੀ ਆਉਂਦੀ ਹੈ। ਕਿ ਇਹਦੇ ਵਿੱਚ ਵੀ ਪਹਿਲਾਂ ਕਿਹਾ ਗਿਆ ਕਿ ਇੱਕ ਮੂਮੈਂਟ ਉਹ ਹੁੰਦਾ ਆ ਕਿ ਜਦੋਂ ਡੈਥ ਵਾਪਰਦੀ ਹੈ, ਕਿ ਪੇਨ ਗਰੀਫ ਜਾਂ ਇਸ ਤਰ੍ਹਾਂ ਦਾ ਇੱਕ ਮਾਹੌਲ ਪੈਦਾ ਹੁੰਦਾ ਆ, ਜਾਂ ਡੈਪਰੀਵੇਸ਼ਨ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਬੋਡੀ 'ਤੇ ਆਉਂਦੀਆਂ ਆ ਜਾਂ ਸੋਲ 'ਤੇ ਵਾਪਰਦੀਆਂ ਆ, ਪਰ ਇਸ ਮੂਮੈਂਟ ਨੂੰ ਪਾਰ ਕਰਨ ਤੋਂ ਬਾਅਦ ਜਿਹੜੀ ਚੇਤਨਾ ਆ ਉਹਦੇ ਸਾਹਮਣੇ ਜਿਹੜੀ ਨੇਚਰ ਦੀ ਨੇਚਰ ਦਾ ਜਿਹੜਾ ਟਰੁੱਥ ਆ ਉਹ ਰਿਵੀਲ ਹੋਣ ਲੱਗ ਪੈਂਦਾ ਆ। ਕਿ ਅਗਰ ਉਹ ਆਪਣੀ ਇਮਪਿਓਰਿਟੀਜ਼ ਦੇ ਨਾਲ ਉਹ ਟਰੁੱਥ ਨੂੰ ਹਾਸਿਲ ਨਹੀਂ ਕਰ ਸਕਦੀ ਚੇਤਨਾ, ਇਹਦੇ ਲਈ ਉਹਨਾਂ ਨੇ ਐਗਜ਼ੈਂਪਲ ਦਿੱਤੀ ਕਿ ਜੇ ਰੋਜ਼ ਵਾਟਰ ਦੇ ਵਿੱਚ ਅਗਰ ਇੱਕ ਇੰਪਿਓਰਿਟੀ ਵਾਲੇ ਪਾਣੀ ਦੀ ਇੱਕ ਬੂੰਦ ਵੀ ਪਾ ਦਿੱਤੀ ਜਾਵੇ ਤਾਂ ਉਹ ਇਮਪਿਓਰ ਹੀ ਰਹੇਗਾ, ਕਿ ਉਹ ਕਿਉਂਕਿ ਉਹਦੀ ਨੇਚਰ ਨਹੀਂ ਮਿਲ ਰਹੀ ਰੋਜ਼ ਵਾਟਰ ਦੇ ਨਾਲ। ਕਿ ਅਗਰ ਉਹ ਕਿ ਉਹਦੇ ਉਹਨੇ ਆਪਣੇ ਆਪ ਨੂੰ ਖਤਮ ਨਹੀਂ ਕੀਤਾ ਹੋਇਆ ਉੱਥੇ, ਕਿ ਜਿੱਥੇ ਬੀਂਗ ਜਦੋਂ ਆਪਣੇ ਆਪ ਨੂੰ ਖਤਮ ਕਰ ਲੈਂਦੀ ਆ ਉਦੋਂ ਉਹ ਉਹਦੇ ਮਰਜ ਹੋਣ ਲੱਗ ਪੈਂਦੀ ਆ ਰਿਐਲਿਟੀ ਦੇ ਵਿੱਚ। ਅਤੇ ਇੱਥੇ ਮੈਂ ਵੀ ਆਪਣੇ ਪੇਪਰ ਵਿੱਚ ਇਹ ਚੀਜ਼ ਕਹਿਣਾ ਚਾਹੁੰਦੀ ਕਿ ਕ੍ਰਿਟੀਸਿਜ਼ਮ ਵਿੱਚ ਉਹ ਮੂਮੈਂਟਸ ਦੀ ਵੀ ਸਟੱਡੀ ਹੋਣੀ ਚਾਹੀਦੀ ਹੈ ਜਿਹੜੇ ਪੋਇਟ ਦੀ ਕੌਨਸ਼ੀਅਸਨੈਸ ਉੱਪਰ ਵਾਪਰ ਰਹੇ ਆ, ਕਿਉਂਕਿ ਇਹ ਮੂਮੈਂਟਸ ਹੀ ਉਹਦੀ ਚੇਤਨਾ ਨੂੰ ਅਤੇ ਉਹਦੇ ਵਿਅਕਤੀਤਵ ਨੂੰ ਪ੍ਰਭਾਵਿਤ ਕਰਦੇ ਆ। ਕਿ ਇਹਦੇ ਨਾਲ ਹੀ ਉਹਦਾ ਜਿਹੜਾ ਕਿ ਉਹਦੀ ਸੈਲਫ ਦੇ ਅੰਦਰ ਜੋ ਚੇਂਜ ਆਏ, ਜੋ ਟ੍ਰਾਂਸਫੋਰਮੇਸ਼ਨਸ ਹੋਈਆਂ, ਕਿ ਪੰਜਾਬੀ ਕ੍ਰਿਟੀਸਿਜ਼ਮ ਨੂੰ ਹੁਣ ਉਹ ਵੀ ਪੱਖ ਖੋਲ੍ਹਣੇ ਚਾਹੀਦੇ ਆ ਕਿ ਉਹ ਇੱਕ ਮੂਮੈਂਟ 'ਤੇ ਖੜ੍ਹ ਕੇ ਅਤੇ ਉਹਦੇ ਉਹ ਜਿਹੜਾ ਫਿਲੋਸੋਫਿਕਲ ਜਾਂ ਉਹਦੀਆਂ ਫਿਲੋਸੋਫਿਕਲ ਸ਼ੇਡਸ ਜਾਂ ਉਹਦੀਆਂ ਸਾਈਡਸ ਨੂੰ ਉਹ ਉਭਾਰੇ। ਸੋ ਦਿਸ ਵਾਜ਼ ਮਾਈ ਪੇਪਰ, ਥੈਂਕ ਯੂ।